कोई सियासी आते ने वह भी दो चार मिनट कोई दस मिनट बह गए तो आपके बयान दे के चले जाते हैं। इन्हों मोर्चों का काम होता जो सियासी बंदे ने वो इत्थे आण के बई वह साडा साथ देन ते बहन बी जसे भर जसे आउन ते बहन ते बहबा च फिर बाथरूम कैमरे लाते बाथरूम कैमरे लाउन दा दसो इन्हों का की मसला ही जब दूजे थान ते लागे तो का अज कहीं बाथरूम अही तो नहीं सुने मेरे पचास साठ साल उम्र हो जली तुम भी हो जले तुम भी दस दो बाथरूम कि कैमरे लगे ने। सिंह साहब साड़ी गल तो बहुत ही प्रेम न सुनी है तो असी आस भी होंगे तो पूरी टिकाई बैठे हाँ कोई ये नहीं गल नहीं टिकाई बैठे साडा ये नहीं गा दह परिवार की साड़ी रहे एक साड़ी चाल एक साड़ी गल एक ना कोई आखे दस परिवार पाट जाएंगे एक असी जी सा अठारह तरीक न बंद की अपनी पूरी होनी है फिर सू उदो पता लग जाएगा भी सरकार की मंशा की है इन्हों को फड़ीचा की है मैनू ये सरकार जवाब देवे कितने मर्जी भागे जे कोई फड़ीचा है तो मैनू पछा कि चौंक च गोली मार दे खिलार की ठीक है तो मैं आना जे उन्होंने को फड़ीचा तो जग जाहर लोगों के करना। अकाल चैनल जुड़े हो तुसी तो मैं हाँ तजेंद्र सिंह विरासती मार्ग से हाँ सारागढ़ी सरां दे लागे जिहड़ा कि भाई अमृतपाल सिंह ते डिब्रूगढ़ दी जेलां दे जबंद नौजवानों दे जेल तब्दीलियां वास्ते मोर्चा लगा ते तकरीबन दो हफ्तियां तो वाधा समा हो गया अज ते जे आपां कल दे हालात ते एक दो दिन पहले दे हालात जिहड़े इत्थे दे विखाड़े सी तुहानू जिहदे विच भाई अमृतपाल सिंह दे माता नूं प्रॉब्लम आई सी कल वीर कुलवंत सिंह राउंके दे माता जी ने गलबात कीती सी ते उहनां दे अथरू कई कुछ बयान करदे सी क्योंकि वह शहीद परिवार आ भाई चरण सिंह राउंके का परिवार से उन्होंने धर्म सपत्नी सी कई यार जो पुरानी गल कोई चेते आउंदी आ ना तो फिर भी अखां च अथरू जरूर आ जाते हैं बेशक परिवार इस टाइम चढ़दी कला च अथरू किसी कमजोरी का कारण नहीं होंगे माफ करना कई लोग सोच लेंगे कि अथरू क्यों आए पर कई यार होंदा कि असीं कई दिन तो बैठे माता ने कहा कई दिन तो बैठे सानू मिलन वास्ते सरकारी नुमाइंदा कोई नहीं आया साडे नाल किसे ने गलबात नहीं कीती सरकार वालों दूजे पास आपां जे गल करिए सिंह साहब नूं जिहड़ा दो तो तीन रही परिवार जाके मिलिया सी उन्हां वालों एक कमेटी बनाई गई आ तो कमेटी का की गलबात हुई है वो वास्ते भी गल करांगे साडे नाल बाजे के प्रधानमंत्री के पिता जी साहब हरजिंदर सिंह जुड़ चुके हैं गुरफतेह सांझ करदे हां भाई साहब वाहेगुरू जी का खालसा वाहेगुरू जी की फतेह। दो हफ्ते उपर दा समां हो गया हालात किवें दे हुण मोर्चे ते लातम मोर्चे के ठीक ने लोग आते ने चले जाते ने दो मिनट बहते नहीं गए बह गए जिमें मतलब कोई सियासी आते ने वह भी दो चार मिनट कोई दस मिनट बह गए तो आपके बयान दे के चले जाते हैं। इन्हों मोर्चों का काम होता जो सियासी बंदे ने वो इत्थे आण के बी वो साडा साथ देन ते बहन बी जसे भर जसे आउन ते बहन जिहड़े उन्होंने जथे ने जिन्हें जिन्हें व्डे व्डे उन्होंने मतलब अपने ज्यादा उन्होंने को मतलब ला लो हिसाब बई तो वो ला के दो मिनट जिमें धुमा कल आया दो चार मिनट दस मिनट ला के बह के चला गया है तो उन्होंने को किन्ने जथे ने किन्ने ने उन्होंने अकता बनता ने साढ़े ना मोढ़ा ला के तो इतने साथ देन भी आपके जथे घलन भी उन्होंने को जथे बहुत बहुत संगत उन्होंने कोल नाल तो वो साढ़े नाल मतलब घलन अपने जथे घलन तो जथे बहन नाल कोई बाद गलबात चली एक बार थोड़ी गलबात हुई जी सरकारी नुमाइंदे नाल उस तो बाद गलबात हुई गलबात साड़ी हुई एस पी एस पी ना जिहड़ा इत्थे कोई अपना भुल्लर नाल वो गलबात हुई वह कि कहदी गलबात उहदा दो पैर तुसीं थले कुर्सी तो टकाओ तो मैं अं तो सारे टिकाउण नूं तां तुसीं दो पैरां दे जी साढ़े जिहड़े दस बंदे अज ला लो सोलह तरीक के भुख हड़ताल से अज ला लो मैंने भी बई दिन हो चले उन्हें भुख हड़ताल से उन्हें कुछ खाधा नहीं कुछ पीता नहीं पानी तो भी छड़ता पहला साढ़े दो बंदे वो हस्पताल उन्हें दाखिल कराए ने एक कलवंत एक गुरमीत सिंह बुकन आ गया तो अज थोड़ी जी कितों मतलब अपने वीर ने दसिया भी अपना पप्पलप्रीत भी थोड़ा ढिला हो गया है बई ये बारे असं ज़्यादा नहीं दस सकते भी सानू तो कल का फोन भी नहीं आया ना अज आया ना कल आया है अगे रोज़ फोन आ जाते ही तो मैं तो मीडिया राही आना भी सू फोन तो आए तो साड़ी जिंद सौखी हो जाए जे फोन ना आए तो सी बेचिंता हो जाने भी फोन क्यों नहीं आया हूँ अं एक दूजे को कभी घर घर ला के मैं हूँ आपकी नूँह तो पूछा आप पोते तो पूछा मैं फोन तो नहीं पोता आया वो कहते नहीं आया हूँ गुड्डी इतने रहो क्या नहीं मेरे को
ਮੈਂ ਉਹਦੇ ਤੋਂ ਪੁੱਛਿਆ ਉਹ ਕਹਿੰਦੀ ਇਹਦਾ ਪਿੰਡੋਂ ਫੋਨ ਆਇਆ ਆਪਣੇ ਉਹਨਾਂ ਦਾ ਬੁੱਕਣ ਵਾਲੀਆਂ ਦਾ ਅਤੇ ਨਿਰਾਸ਼ਾ ਤਾਂ ਮਾਣੇ ਤੁਹਾਨੂੰ ਪਤਾ ਹੁੰਦੀ ਹੈ ਜਦੋਂ ਫੋਨ ਨਾ ਆਵੇ ਜਿਹੜਾ ਕਿ ਐਸ ਪੀ ਸਾਹਿਬਾਨ ਨੇ ਕਿਹਾ ਸੀ ਕਿ ਦੋ ਪੈਰ ਥੱਲੇ ਉਤਰੋ ਤੁਸੀਂ ਕੁਰਸੀ ਤੋਂ ਕਿਹੜੀ ਗੱਲ ਸੀ ਉਹ ਕੀ ਗੱਲਬਾਤ ਕਰਦੇ ਸੀ ਕੋਈ ਲਿਆਉਣ ਦੀ ਗੱਲਬਾਤ ਹੋਈ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਨਜ਼ਰਬੰਦ ਜਿਹੜੇ ਡਿਬਰੂਗੜ੍ਹ ਆ ਉਹਨਾਂ ਨੂੰ ਲੈ ਕੇ ਆਵਾਂਗੇ ਉਸੇ ਗੱਲ 'ਤੇ ਮੁੱਦਾ ਚੱਲਦਾ ਸੀ ਉਹ ਸਾਨੂੰ ਉਹਦੇ ਹੀ ਭੁੱਖ ਹੜਤਾਲ ਤੁਸੀਂ ਉਹਨਾਂ ਦੀ ਵੀ ਤੋੜਾਓ ਅਤੇ ਆਪਦੀ ਵੀ ਤੋੜੋ ਅਸੀਂ ਕਿਹਾ ਅਸੀਂ ਕਿਹੜੀਆਂ ਸ਼ੌਂਕ ਨੂੰ ਰੱਖੀ ਭੁੱਖ ਹੜਤਾਲ ਨਾ ਉਹਨਾਂ ਸ਼ੌਂਕ ਨੂੰ ਰੱਖੀਏ ਇਹਦਾ ਅੱਗ ਮਰਨ ਕਿਨਾਰੇ ਬੰਦਾ ਹੋ ਜਾਂਦਾ ਜਿਹੜੀ ਭੁੱਖ ਹੜਤਾਲ ਹੁੰਦੀ ਐਵੇਂ ਆਖ ਦਿੰਦੇ ਨੇ ਹੁਣ ਮੈਂ ਅੱਜ ਮੈਨੂੰ ਸਵੇਰੇ ਉੱਥੇ ਹੁਣ ਚੱਕਰ ਆਉਂਦੇ ਰਹੇ ਅਸੀਂ ਪਤਾ ਬਲੱਡ ਵਧਿਆ ਅਸੀਂ ਘਟਿਆ ਗੁੱਡੀ ਤੋਂ ਚੈੱਕ ਕਰਾਇਆ ਉਹੋ ਜਿਹਾ ਬਲੱਡ ਇੱਥੇ ਚੈੱਕ ਕਰਨ ਵਾਲੇ ਨਹੀਂ ਵਿਚਾਰੇ ਸਗੋਂ ਦੇ ਗਏ ਅਤੇ ਉਹ ਕਹਿੰਦੇ ਸੀ ਤੇਰਾ ਬਲੱਡ ਵੀ ਥੱਲੜਾ ਵਧਿਆ ਆ ਅਤੇ ਮੈਨੂੰ ਆਪ ਨੂੰ ਦੇਖਦਾ ਸੀ ਮਾੜਾ ਚੱਕਰ ਆਏ ਨੇ ਵੀ ਮੇਰਾ ਕੋਈ ਗੜਬੜ ਹੈਗੀ ਹੈ ਚਲੋ ਮੈਂ ਦੋ ਪਿੰਡ ਲੰਮਾ ਪਿਆ ਜੇ ਵੀ ਨਹੀਂ ਸਿੱਟ ਚਲੋ ਅਤੇ ਉਹਨਾਂ ਦਾ ਇਹ ਹੀ ਦੋ ਪੈਰ ਥੱਲੇ ਰੱਖਣ ਦਾ ਵੀ ਭੁੱਖ ਹੜਤਾਲ ਤੁਸੀਂ ਤੋੜ ਦਿਓ ਤਾਂ ਅਸੀਂ ਆਹੀ ਆਪਦਾ ਉੱਥੇ ਟੀਚਾ ਰੱਖਣਾ ਹੈ ਮੈਂ ਉਹਨਾਂ ਨੂੰ ਇਹ ਗੱਲ ਆਖੀ ਸੀ ਭੁੱਲਰ ਸਾਹਿਬ ਨੂੰ ਮੈਂ ਭੁੱਲਰ ਸਾਹਿਬ ਅਸੀਂ ਸਾਰੇ ਪੈਰ ਹੀ ਚੁੱਕ ਲੈਂਦੇ ਹਾਂ ਸਾਹੀ ਇਹ ਨਹੀਂ ਆ ਤਾਂ ਸਾਡੇ ਬੰਦੇ ਛੱਡ ਦਿਓ ਛੱਡਣ ਦਾ ਨਾਂ ਹੀ ਲੈਂਦੇ ਹੀ ਨਹੀਂ ਗੇ ਅਸੀਂ ਆਉਂਦੇ ਸਾਡੇ ਬੰਦੇ ਇੱਧਰ ਦੀਆਂ ਜੇਲ੍ਹਾਂ 'ਚ ਲਾਇਓ ਉਹ ਆਉਂਦੇ ਅਸੀਂ ਇੱਧਰ ਆਣ ਕੇ ਪਾਣੀ ਪੀਣਾ ਏਡੇ ਉਹ ਵੀ ਜਿਦਗੀਆਂ ਜ਼ਿਆਦਾ ਨੇ ਵੀ ਇੱਧਰ ਅਸੀਂ ਆਣ ਕੇ ਪਾਣੀ ਪੀਣਾ ਉਹਨਾਂ ਚਿਰ ਅਸੀਂ ਪਾਣੀ ਨਹੀਂ ਪੀਣਾ ਭਾਵੇਂ ਮਤਲਬ ਵੀ ਆਪਦੇ ਜਾਂਦੇ ਰੋਸ ਕਰਦੇ ਨੇ ਅਤੇ ਅਸੀਂ ਉਹਨਾਂ ਕਿਹਾ ਤੁਸੀਂ ਇੱਧਰ ਲਾਇਓ ਅਤੇ ਕੱਲ੍ਹ ਜਿਹੜੀ ਚਰਚਾਵਾਂ ਹੋਈਆਂ ਸੀ ਇੱਕ ਦੋ ਦਿਨ ਪਹਿਲਾਂ ਕਹਿੰਦੇ ਕਿ ਤਿਹਾੜ ਜੇਲ੍ਹ 'ਚ ਲਿਆਉਣ ਵਾਸਤੇ ਪ੍ਰਸ਼ਾਸਨ ਰਜਾਮੰਦ ਹੋ ਰਿਹਾ ਇਹੋ ਜਿਹੀ ਗੱਲਬਾਤ ਵੀ ਕੋਈ ਚੱਲੀ ਸੀ ਕਿ ਦਿੱਲੀ ਦੀ ਤਿਹਾੜ ਜੇਲ੍ਹ 'ਚ ਲਾਇਓ ਨੇ ਨਹੀਂ ਜੀ ਸਾਡੇ ਕੋਲ ਤਾਂ ਕੋਈ ਗੱਲ ਨਹੀਂ ਇਹੋ ਜਿਹੀ ਆਈ ਸਾਡੇ ਅਫਵਾਹ ਬਾਰ ਬਾਰ ਤਾਂ ਕੋਈ ਗੱਲਾਂ ਹੋਈ ਜਾਂਦੇ ਅਸੀਂ ਕਹਿ ਨਹੀਂ ਸਕਦੇ ਸਾਡੇ ਕੋਈ ਲਿਆਉਣ ਦੀ ਗੱਲ ਨਹੀਂ ਹੋਈ ਕੋਈ ਛੱਡਣ ਦੀ ਗੱਲ ਨਹੀਂ ਹੋਈ ਅਤੇ ਸਾਨੂੰ ਤਾਂ ਉੱਦਣ ਛੋਟਾ ਜਿਹਾ ਇੱਕ ਸੈਕਟਰੀ ਹੂਮ ਸੈਕਟਰੀ ਉਹਨੂੰ ਆਉਂਦਾ ਮੈਂ ਤਾਂ ਪੜ੍ਹਿਆ ਨਹੀਂ ਮੈਂ ਤੁਹਾਨੂੰ ਦੱਸਾਂ ਚੰਡੀਗੜ੍ਹ ਮਿਲਣ ਗਏ ਸੀ ਜਦੋਂ ਗਏ ਹਾਂ ਅਤੇ ਉਹ ਆਉਂਦਾ 18 ਤਰੀਕ ਨੂੰ ਉਹਨਾਂ ਦੀ ਪੂਰੀ ਹੋ ਜਾਣੀ ਐਨ ਐਸ ਆਈ ਮੈਂ 18 ਤਰੀਕ ਸਾਡੇ ਇੱਥੇ ਦਿਲ 'ਤੇ ਲਿਖਿਆ ਆਇਆ ਹੋ ਜਾਣੀ ਪੂਰੀ ਤੂੰ ਉੱਥੇ ਦੋ ਸ਼ਬਦ ਬੋਲਦੇ ਬਾਹਰ ਨਿਕਲ ਕੇ ਮੀਡੀਆ ਦੇ ਸਾਹਮਣੇ ਵੀ 18 ਤਰੀਕ ਨੂੰ ਜਿਵੇਂ ਜਿਵੇਂ ਇਹਨਾਂ ਦੀ ਪੂਰੀ ਹੁੰਦੀ ਗਈ ਉਵੇਂ ਪੰਜਾਬ ਲਈ ਆਵਾਂਗੇ ਅਤੇ ਚਾਹੇ ਸਾਨੂੰ ਲਿਖ ਕੇ ਦੇ ਦੇ ਉਹਨੇ ਉਹ ਨਹੀਂ ਗੱਲ ਕੋਈ ਵੀ ਸਾਡੇ ਨਾਲ ਕੀਤੀ ਆ ਤਾਂ 18 ਦਿਨ ਪੂਰੀ ਹੈ ਯਕੀਨ ਨਹੀਂ ਸਾਨੂੰ ਦਵਾਇਆ ਵੀ ਤੁਹਾਡੇ ਬੰਦੇ ਉਦੋਂ ਛੱਡ ਕੇ ਇੱਧਰ ਆ ਜਾਣਗੇ ਸਾਨੂੰ ਇਹਦੇ ਸ਼ੱਕ ਪੈਂਦਾ ਵੀ ਅਜੇ ਇਹਨਾਂ ਦੇ ਕੋਈ ਦਿਲ 'ਚ ਕਾਲਾ ਕਾਲਾ ਹੈ 18 ਤੋਂ ਬਾਅਦ 'ਚ ਵੀ ਨਹੀਂ ਲਿਆਉਣਗੇ ਨਹੀਂ ਸਾਨੂੰ ਤਾਂ ਇਹਨਾਂ ਦੇ ਤਾਂ ਲੱਗਦੇ ਦਿਲ 'ਚ ਕਾਲਾ ਕਾਲਾ ਜਿਵੇਂ ਮਤਲਬ ਇਹਨਾਂ ਕੋਈ ਕਰੂ ਨੇ ਜਿਵੇਂ ਉਹ ਕੈਮਰੇ ਲੱਗ ਗਏ ਸੀ ਅਤੇ ਬਲਬਾਂ 'ਚ ਫਿਰ ਬਾਥਰੂਮਾਂ 'ਚ ਕੈਮਰੇ ਲਾ ਦਿੱਤੇ ਬਾਥਰੂਮਾਂ 'ਚ ਕੈਮਰੇ ਲਾਉਣ ਦਾ ਦੱਸੋ ਇਹਨਾਂ ਦਾ ਕੀ ਮਸਲਾ ਸੀ ਜਾਂ ਦੂਜੇ ਥਾਂ 'ਤੇ ਲਾਗੇ ਤਾਂ ਅੱਜ ਕਈ ਬਾਥਰੂਮਾਂ 'ਚ ਤਾਂ ਅਸੀਂ ਤਾਂ ਨਹੀਂ ਸੁਣੇ ਮੇਰੇ ਵੀ 50-60 ਸਾਲ ਉਮਰ ਹੋ ਚੱਲੀ ਤੁਸੀਂ ਵੀ ਹੋ ਚੱਲੇ ਤੁਸੀਂ ਵੀ ਦੱਸ ਦਿਓ ਬਾਥਰੂਮਾਂ 'ਚ ਕਿਤੇ ਕੈਮਰੇ ਲੱਗੇ ਨੇ ਅਤੇ ਉਹ ਇਹਨਾਂ ਦਾ ਇਹ ਕਾਰਨ ਸੀ ਵੀ ਇਹਨਾਂ ਨੂੰ ਬਲੈਕਮੇਲ ਕਰਾਂਗੇ ਅਤੇ ਇਹਨਾਂ ਦੀ ਗਦਾਰ ਖੁਸ਼ੀ ਕਰਾਂਗੇ ਬਈ ਇਹਨਾਂ ਨੂੰ ਇਹਨਾਂ ਦਾ ਵੀ ਜਿਹੜਾ ਮਤਲਬ ਇਹਨਾਂ ਮਾੜਾ ਮਤਲਬ ਸਿੱਖਾਂ ਨੂੰ ਮਾੜਾ ਮਤਲਬ ਮਾੜੇ ਦਾ ਹੀ ਲਿਜਾਵਾਂਗੇ ਅਤੇ ਉਹ ਆਪਣਾ ਜਦੋਂ ਬਲਬ ਨਹੀਂ ਜਗਿਆ ਉਦੋਂ ਅੰਮ੍ਰਿਤਪਾਲ ਸਿਆਣਾ ਬੰਦਾ ਹੁੰਦਾ ਸੀ ਗੁਰੂ ਮਹਾਰਾਜ ਵੱਸਦਾ ਇਹਨਾਂ ਆਖਿਆ ਨਹੀਂ ਵੱਸਦਾ ਅਤੇ ਉਹਨੇ ਆਖਿਆ ਵੀ ਬਲਬ ਨਹੀਂ ਜਗਿਆ ਅਤੇ ਉਹਨਾਂ ਆਖਿਆ ਬਲਬ ਲਾ ਕੇ ਵੇਖੋ ਵੀ ਚਾਹੇ ਉਹਨੂੰ ਮਾੜਾ ਛੇੜੋ ਅਤੇ ਉਹਨਾਂ ਆਖਿਆ ਵਿੱਚ ਬਾਬਾ ਜੀ ਕੈਮਰੇ ਨੇ ਫਿਰ ਸਾਰੇ ਉਹਨਾਂ ਪੱਟੇ ਹਰ ਇੱਕ ਥਾਂ ਤੋਂ ਕੈਮਰੇ ਨਿਕਲੇ ਖੇ 25-30 ਕੈਮਰੇ ਨਿਕਲੇ ਨੇ ਅਤੇ ਮਤਲਬ ਇੱਕ ਜਿਵੇਂ ਚੇਪਾ ਪਾਣੀ ਪਾ ਦਿੰਦੇ ਮਤਲਬ ਰਕਾਵਟ ਹੋ ਜਾਏਗੀ ਅਤੇ ਚੱਲ ਇਹਨਾਂ ਨੂੰ ਫਿਰ ਪੁੱਛਿਆ ਕਰਾਂ ਜੇ ਆਪਾਂ ਉਹਨਾਂ ਸਰਸਰੀ ਸਾਰੇ ਗੱਲਾਂ ਕਰਦੇ ਮਾੜੀ ਕੋਈ ਚੰਗੀ ਨਿਕਲ ਜਾਂਦੀ ਹੈ ਅਤੇ ਫਿਰ ਇਹਨਾਂ ਨੂੰ ਉਹ ਮਤਲਬ ਚੇਪਰਾਂ ਹੀ ਸਾਡੇ ਕੋਲ ਆ ਜਾਏਗੀ ਅਤੇ ਇਹਨਾਂ ਨੂੰ ਆਖਾਂਗੇ ਤੁਸੀਂ ਤਾਂ ਆਹ ਕੰਮ ਕਰਦੇ ਜੇ ਅਤੇ ਇਹਨਾਂ ਦਾ ਕੀ ਪਤਾ ਉਹਦੇ ਮਨਸ਼ਾ ਕੀ ਸੀ ਉਹਦੇ ਬਾਰੇ ਨਹੀਂ ਮੈਂ ਕਹਿ ਸਕਦਾ ਕੋਈ ਗੱਲ ਵੀ ਸਿੰਘ ਸਾਹਿਬ ਨੂੰ ਮਿਲੇ ਸੀ ਕਈ ਵਾਰੀ ਪਰਿਵਾਰ ਤੁਸੀਂ ਮਿਲ ਕੇ ਆਏ ਹੋ ਕੋਈ ਗੱਲਬਾਤ ਚੱਲੀ ਆ ਕਿਉਂਕਿ ਕਮੇਟੀ ਬਣਾਈ ਹੈ ਸਿੰਘ ਸਾਹਿਬ ਨੇ ਹੁਣ ਕਮੇਟੀ ਦੇ ਨੁਮਾਇੰਦੇ ਮਿਲੇ ਆਣ ਕੇ ਤੁਹਾਨੂੰ ਇੱਥੇ ਸਿੰਘ ਸਾਹਿਬ ਸਾਡੀ ਗੱਲ ਤਾਂ ਬਹੁਤ ਹੀ ਪ੍ਰੇਮ ਨਾਲ ਸੁਣੀ ਹੈ ਅਤੇ ਅਸੀਂ ਆਸ ਵੀ ਹੁੰਦੇ ਤਾਂ ਪੂਰੀ ਟਿਕਾਈ ਬੈਠੇ ਹਾਂ ਕੋਈ ਇਹ ਨਹੀਂ ਗੱਲ ਨਹੀਂ ਟਿਕਾਈ ਬੈਠੇ ਸਾਡਾ ਇਹ ਨੀਗਾ ਦਸਾਂ ਪਰਿਵਾਰਾਂ ਦੀ ਸਾਡੀ ਰਹੇ ਇੱਕੇ ਸਾਡੀ ਚਾਲ ਇੱਕੇ ਸਾਡੀ ਗੱਲ ਇੱਕੇ ਇਹ ਨਾ ਕੋਈ ਆਖੇ ਦਸ ਪਰਿਵਾਰ ਇਹ ਪਾੜ ਜਾਣਗੇ ਕੁਛ ਨਹੀਂ ਇਹੋ ਜਿਹਾ ਹੋਵੇਗਾ ਵੀ ਸਾਡੇ ਆਖਣਗੇ ਫਲਾਣਾ ਆਹ ਕਰਦਾ ਟਮਕਾਣਾ ਕਰਦਾ ਏ ਇਹ ਜੇ ਕੋਈ ਗੱਲ ਕਰੇਗਾ ਅਤੇ ਮਤਲਬ ਅਸੀਂ ਆਖਾਂਗੇ ਲਿਆ ਸਾਡੇ ਮੂੰਹ 'ਤੇ ਉਸ ਬੰਦੇ ਨੂੰ ਕਿਹੜੀ ਗੱਲ ਏ ਅਸੀਂ ਇੱਦੋਂ ਨਹੀਂ ਕਦੀ ਝੂਠਾਂ ਦੇ ਨਹੀਂ ਲੋਕਾਂ ਨੂੰ ਰਹਿਣ ਦੇਣਾ ਵੀ ਉਹਨਾਂ ਨੂੰ ਕੁਛ ਆਖਣ ਸਾਨੂੰ ਕੁਛ ਆਖਣ ਅਤੇ ਉਹ ਸਾਡੀ ਉਹਨੇ ਧਿਆਨ ਨਾਲ ਗੱਲ ਸੁਣੀ ਫਿਰ ਅਸੀਂ ਗਏ ਉੱਦਣ ਨਹੀਂ ਉਹਨੇ ਫਿਰ ਉਦੋਂ ਬਾਅਦ ਅਸੀਂ ਗਏ ਤੀਜੀ ਵਾਰ ਗਏ ਹਾਂ ਅਤੇ ਸਾਨੂੰ ਬਹੁਤ ਘੰਟਾ ਅਸੀਂ ਬੈਠੇ ਰਹੇ ਸਾਨੂੰ ਚਾਹ ਪਾਣੀ ਵੀ ਪਿਆ ਅਤੇ ਬਹੁਤ ਵਧੀਆ ਬਈ ਸਾਡੇ ਨਾਲ ਕੀਤਾ ਸਿੰਘ ਸਾਹਿਬ ਨੇ ਉਹਨੇ ਆਹ ਅਸੀਂ ਹੁਣ ਨਾਲ ਯਤਨ ਕਰ ਰਹੇ ਹਾਂ ਅਸੀਂ ਕਿਹਾ ਠੀਕ ਹੈ ਜੀ ਕਰੋ ਯਤਨ ਅਸੀਂ ਕਿਹਾ ਅਸੀਂ ਤੁਹਾਡੇ ਤੋਂ ਬਿਨਾਂ ਅਸੀਂ ਨਹੀਂ ਕਿਤੇ ਜਾਣਾ ਸਾਡਾ ਭਾਵੇਂ ਕੁਛ ਅਜੇ ਅਸੀਂ ਕੋਈ ਮੁਜ਼ਾਹਰਾ ਨਹੀਂ ਕਰਨਾ ਕੋਈ ਸੜਕ ਨਹੀਂ ਰੋਕਣੀ ਕਿਸੇ ਨੂੰ ਤੰਗ ਨਹੀਂ ਕਰਨਾ ਇਹ ਸਾਡੀ ਪਹਿਲਾਂ ਤੋਂ ਲੈ ਗਏ ਆ ਕਿਸੇ ਨੂੰ ਤੰਗ ਨਹੀਂ ਕਰਨਾ ਨਹੀਂ ਸੜਕ ਰੋਕਣੀ ਨਹੀਂ ਮੁਜ਼ਾਹਰਾ ਕਰਨਾ
ਅਸੀਂ ਇਹੋ ਜਿਹੇ ਭਾਵਨਾ ਲੈ ਕੇ ਨਾ ਘਰੋਂ ਆਏ ਹਾਂ ਅਤੇ ਨਾ ਸਾਨੂੰ ਕਰਨ ਦੀ ਲੋੜ ਹੈ। ਅਤੇ ਕਈ ਵੀਰ ਭਰਾ ਮੇਰੇ ਆਉਂਦੇ ਨੇ ਘਰੋਂ ਤੱਤੇ, ਇੱਕ ਦਿਨ ਉਹਨਾਂ ਆਉਣਾ ਹੁੰਦਾ ਹੈ, ਉਹ ਕਹਿੰਦੇ ਤੁਸੀਂ ਕੋਈ ਸਮਾਂ ਲੀਕੋ ਪ੍ਰੋਗਰਾਮ ਦਿਓ, ਤਾਂ ਅਸੀਂ ਪ੍ਰੋਗਰਾਮ ਇਹੋ ਜਿਹੇ ਨਹੀਂ ਦੇਣੇ, ਮੇਰੀ ਜ਼ਮੀਰਤਾਂ ਦੀ ਅਸੀਂ ਨਹੀਂ ਦੇਣੇ। ਅਤੇ ਜਿਹੜੇ ਮੇਰੇ ਨਾਲ ਦੇ ਨੇ ਮੇਰੀ ਗੱਲ ਨਾਲ ਮਿਹਨਤ ਆ, ਉਹ ਵੀ ਸਹਿਮਤ ਹੋਣਗੇ। ਅਤੇ ਅਸੀਂ ਜਿਹੜੇ ਪਰਿਵਾਰ ਦਾਸ ਹਾਂ, ਅਸੀਂ ਰਲ ਕੇ ਇੱਕੇ ਜਿਵੇਂ ਪਰੋਏ ਅਮਾਲਾ 'ਚ, ਅਸੀਂ ਇੱਕ ਦੂਜੇ ਤੋਂ ਅੱਗੇ ਪਿੱਛੇ ਨਹੀਂ ਪੈਰ ਧਰਾਂਗੇ, ਬਈ ਪੁੱਛ ਕੇ ਇੱਕ ਦੂਜੇ ਤੋਂ ਧਰਾਂਗੇ, ਅਤੇ ਕਿਸੇ ਦੀਆਂ ਅਸੀਂ ਗੱਲਾਂ ਵਿੱਚ ਛੇਤੀ ਨਾਲ ਨਹੀਂ ਆਵਾਂਗੇ। ਅਤੇ ਸਾਨੂੰ ਸਿੰਘ ਸਾਹਿਬ ਦੇ ਉਹ ਆਉਂਦੇ ਨੇ ਕਮੇਟੀ ਬਣਾਈ, ਸਾਨੂੰ ਪਤਾ ਲੱਗਾ ਹੈ। ਅਤੇ ਜਦੋਂ ਕੋਈ ਕਮੇਟੀ ਦਾ ਸਾਡੇ ਕੋਲ ਨੁਮਾਇੰਦਾ ਆਏਗਾ ਅਤੇ ਉਹ ਸਾਨੂੰ ਆਣ ਕੇ ਦੱਸੇਗਾ ਅਤੇ ਬਈ ਆਹ ਗੱਲ ਚੱਲਦੀ ਹੈ, ਅਤੇ ਉਹ ਅਸੀਂ ਫਿਰ ਲੋਕਾਂ ਸਾਰਿਆਂ ਦੇ ਸਾਹਮਣੇ ਮੀਡੀਆ 'ਚ ਦੱਸਾਂਗੇ। ਕਮੇਟੀ ਤੋਂ ਕੋਈ ਤੁਹਾਡੇ ਤੱਕ ਪਹੁੰਚ ਕੀਤੀ ਹੈ? ਤੀਜਾ ਦਿਨ ਹੋ ਚੱਲਿਆ ਵਾ ਕਮੇਟੀ ਬਣੀ ਹੋਈ ਨੂੰ, ਜਿਵੇਂ ਕੋਈ ਪਹੁੰਚਿਆ ਤੁਹਾਡੇ ਕੋਲ? ਨਹੀਂ, ਅਜੇ ਨਹੀਂ ਪਹੁੰਚਿਆ ਸਾਡੇ ਕੋਲ ਕੋਈ ਵੀ। ਅਤੇ ਕੋਈ ਇਹ ਜਿਹੜੇ ਕੰਮ ਹੁੰਦੇ ਨੇ ਹੌਸਲਿਆਂ ਨਾਲ, ਜੇ ਅਸੀਂ ਹੁਣੇ ਬਾਅ ਕਰ ਦੇਣ ਅਸੀਂ ਨਹੀਂ ਕਾਹਲੇ ਪੈਣਾ, ਬਿਲ ਆਪਣੇ ਲੋਕਾਂ ਦੇ ਮਗਰ, ਆਪਣੇ ਸੰਗਤ ਦੇ ਮਗਰ ਲਾ ਕੇ ਅਸੀਂ ਲਾਲਾ ਲਾਲਾ ਕਰਕੇ ਆਖੀਏ ਤੁਹਾਡੀ ਗੱਲ ਨਹੀਂ ਸੁਣਦਾ, ਅਸੀਂ ਉਹ ਕੰਮ ਨਹੀਂ ਕਰਨਾ। ਅਸੀਂ ਦੱਸੇ ਪਰਿਵਾਰ ਇੱਕੇ ਤੁਹਾਨੂੰ ਵਿਆਹ ਆਉਣਾ, ਇੱਕੇ ਥਾਂ 'ਤੇ ਇੱਕੇ ਹੀ ਗੱਲ ਕਰਨੀ ਹੈ। ਜੇ ਮੈਂ ਗੱਲ ਕੀਤੀ ਉਹਨਾਂ ਮੇਰੀ ਤਾਂ ਪੂਰੀ ਲੈਣਾ, ਜਿਹੜੀ ਉਹਨਾਂ ਗੱਲ ਕਰਨੀ ਉਹਦੇ ਪੂਰੀ ਲੈਣ। ਮਨਬਲ ਤਾਂ ਅਸੀਂ ਮਗਰ ਹਾਂ, ਅੰਮ੍ਰਿਤਪਾਲ ਦਾ ਡੈਡੀ ਅਤੇ ਚਾਚਾ ਉਹ ਸਾਡੇ ਅੱਗੇ ਨੇ, ਉਹ ਸਾਡੇ ਇੰਜਨ ਨੇ, ਅਸੀਂ ਪਿੱਛੇ ਡੱਬੇ ਸਾਰੇ। ਜੇ ਸਾਨੂੰ ਜਿੱਥੇ ਆਖਦੇ ਇੱਥੇ ਡੱਬਾ ਲਾ ਦਿੱਤਾ ਅਤੇ ਡੱਬਾ ਉੱਥੇ ਛੱਡ ਦੇਣਾ ਅਤੇ ਅਗਲਾ ਡੱਬਾ ਉਹਨਾਂ ਆ ਜਾਓ ਅਤੇ ਤੋਰ ਲੈਣਾ ਹੈ, ਸਾਡੀ ਇੱਥੋਂ ਦੀ ਭਾਵਨਾ ਹੈ। ਅਤੇ ਇਹ ਜਿਹੜਾ ਮਤਲਬ ਆਪਣੇ ਜਥੇਦਾਰ ਸਾਹਿਬ ਨੇ ਉਹਨਾਂ ਦੇ ਕਮੇਟੀ ਬਣਾਈ, ਕਮੇਟੀ 'ਚ ਬੰਦੇ ਸੁਲਝੇ ਹੋਏ ਮੈਨੂੰ ਤਾਂ ਲੱਗਦੇ ਨੇ, ਆਪਣਾ ਜੇ ਉਧੋ ਕੇ ਨੇ, ਅਤੇ ਰਾਮ ਸਿੰਘ ਦਾ ਮੁੰਡਾ ਏ ਅਤੇ ਸਿਆਲਕਾ ਏ ਅਤੇ ਹੋਰ ਤਾਂ ਮੈਨੂੰ ਨਹੀਂ ਪਤਾ। ਹੋਰ ਜੀ ਹਰਜਿੰਦਰ ਸਿੰਘ ਮਹਿਤਾ ਜੀ, ਹਰਜਿੰਦਰ ਚਲੋ ਮਹਿਤਾ ਉਹਨਾਂ ਦਾ ਆਪਾਂ ਨੇ ਇੰਨੇ, ਮੈਂ ਇੰਨਾ ਪੜ੍ਹਿਆ ਨਹੀਂ ਗਿਆ ਅਤੇ ਮੈਂ ਤੁਹਾਨੂੰ ਦੱਸਿਆ। ਅਤੇ ਉਹ ਮੈਂ ਸਾਨੂੰ ਤਾਂ ਯਕੀਨ ਪੂਰਾ ਹੈ ਉਹਨਾਂ ਦੇ, ਵੀ ਸਾਨੂੰ ਇਹਨਾਂ ਕਾਲਸਤ 'ਤੇ ਪੂਰਾ ਯਕੀਨ ਹੈ ਵੀ ਸਾਡਾ ਮਸਲਾ ਹੱਲੇ ਕਰਾਉਣਗੇ, ਅਸੀਂ ਕਾਹਲੇ ਨਹੀਂ ਪੈਣਾ। ਕੋਈ ਗੱਲ ਨਹੀਂ, ਜਿੱਥੇ ਅੱਗੇ 10 ਦਿਨ 15 ਵੀ ਹੋ ਜਾਂਦੇ ਨੇ ਉੱਥੇ ਹੋਰ 8 ਹਫ਼ਤਾ 10 ਦਿਨ ਲੱਗ ਜਾਣਗੇ, ਅਸੀਂ ਇੱਕ ਤਾਂ ਕਾਹਲੇ ਨਹੀਂ ਪੈਣਾ। ਇੱਕ ਅਸੀਂ ਜਿਹੜੀ ਸਾਡੀ 18 ਤਰੀਕ ਨੂੰ ਬੰਦਿਆਂ ਦੀ ਆਪਣੀ ਇਹ ਪੂਰੀ ਹੋਣੀ ਹੈ, ਫਿਰ ਸਾਨੂੰ ਉਦੋਂ ਪਤਾ ਲੱਗ ਜਾਏਗਾ ਵੀ ਸਰਕਾਰ ਦੀ ਮਨਸ਼ਾ ਕੀ ਹੈ। ਫਿਰ ਮੈਂ ਸਰਕਾਰ ਨੂੰ ਤੁਹਾਡੇ ਰਾਹੀਂ ਪੁੱਛਣਾ, ਸਰਕਾਰੇ ਤੈਨੂੰ ਮੈਂ ਵੋਟਾਂ ਪਾਈਆਂ, ਮੈਂ ਵਾਰ ਵਾਰ ਆਉਂਦਾ ਨਹੀਂ ਚੰਗਾ ਲੱਗਦਾ, ਫਿਰ ਆਖਣਾ ਪੈਂਦਾ ਹੈ। ਮੰਤਰੀ ਨੇ ਘਰੋਂ ਤੇਲ ਬਾਲਿਆ ਅਤੇ ਪੈਸਾ ਕਿਤੋਂ ਲਿਆ ਹੋਵੇ ਤਾਂ ਦੱਸਦੇ, ਜੇ ਕਿਤੋਂ ਬਾਹਰੋਂ ਪਵਾਇਆ ਵੀ ਕਿਤੋਂ ਪਵਾਇਆ ਦੱਸਦੇ, ਵੀ ਆ ਬਾਹਰਲਾ ਪੈਸੇ ਨਾਲ ਇਹਨੇ ਗੱਡੀ ਚਲਾਈ ਜਾਂ ਕਿਸੇ ਨਾਲ ਚਲਾਈ, ਉਹ ਵੀ ਆਪਾਂ ਦੇਣਦਾਰ ਹਾਂ। ਅਤੇ ਫਿਰ ਮੈਨੂੰ ਆਉਣਾ ਸਰਕਾਰ ਨੂੰ ਆਪਣੇ ਜਿਹੜੇ ਬੰਦੇ ਦਾਸ ਨੇ ਅੰਮ੍ਰਿਤਪਾਲ ਅਤੇ ਜਿੰਨੇ ਪੱਪਲਪ੍ਰੀਤ ਸਾਰੇ, ਇਹਨਾਂ ਕੋਲੋਂ ਫੜੀਚਾ ਕੀ ਹੈ, ਮੈਨੂੰ ਇਹ ਸਰਕਾਰ ਜਵਾਬ ਦੇਵੇ। ਕਿੱਥੇ ਮਰਜ਼ੀ ਭਾ ਕੇ ਜੇ ਕੋਈ ਫੜੀਚਾ ਹੈ ਤਾਂ ਮੈਨੂੰ ਪੁੱਛਿਆ ਕਦੀ ਚੌਂਕ 'ਚ ਖੋਲੀ ਮਾਰ ਦੇਵੇ ਖਿਲਾਰ ਕੇ, ਠੀਕ ਹੈ। ਅਤੇ ਮੈਂ ਤਾਂ ਆਉਣਾ ਜੇ ਉਹਨਾਂ ਕੋਲ ਫੜੀਚਾ ਤਾਂ ਜੱਗ ਜ਼ਾਹਰ ਲੋਕਾਂ ਦੇ ਕਰਨਾ, ਜਿਹੜੇ 35 ਸਿੰਘ ਇੱਥੇ ਵੀ ਨੇ ਉਹ ਮੈਨੂੰ ਖਿਆਲ ਭੁੱਲ ਜਾਂਦਾ ਹੈ, ਅਤੇ ਗੁਰਪ੍ਰੀਤ ਵਿਚਾਰੇ ਦੀ ਉਹ ਫਿਰ ਗੱਲ ਕਰ ਲੈਂਦੇ ਹਾਂ। ਅਤੇ ਮਤਲਬ 35 ਸਿੰਘ ਇੱਥੇ ਅਤੇ 45 ਸਿੰਘ ਨੇ, ਇਹਨਾਂ ਕੀਤਾ ਕੁਛ ਨਹੀਂ ਗਾ, ਦੱਸਦੇ ਮੈਨੂੰ ਕੁਛ ਕੀਤਾ ਇਹਦੇ, ਕੋਈ ਇਹਨਾਂ ਕੋਲ ਬੰਬ ਫੜੀਚਾ ਹੈ, ਕੋਈ ਤੋਪ ਫੜੀਚੀ ਹੈ, ਦੱਸਦੇ ਕੀ ਫੜੀਚਾ। ਅਤੇ ਲੋਕਾਂ ਦੇ ਯਾਰ ਮੈਨਾ ਕਰ ਦੇਣ ਅਤੇ ਸਾਨੂੰ ਵੀ ਨਾਲ ਬਛਕਦੀ ਜਿੱਥੇ ਮਰਜ਼ੀ ਲੈ ਜਾਣਾ, ਅਸੀਂ ਇਹ ਵੀ ਗੱਲ ਦਾਅਵੇ ਨਾਲ ਆਉਣੇ ਹਾਂ। ਅਤੇ ਲੋਕਾਂ ਦੇ ਯਾਰ ਕਰਨ ਜੇ ਸਾਡੇ ਮੁੰਡੇ ਕੋਲ ਕੋਈ ਫੜੀਚਾ, ਸਾਡਾ ਮੁੰਡਾ ਤਾਂ ਹੈਗਾ, ਅਸੀਂ ਪੱਠੇ ਵੱਢਦਾ ਸੀ। ਅਤੇ ਜਦੋਂ ਪੁਲਿਸ ਨੂੰ ਉਹਨੇ ਵੇਖਿਆ ਹੈ, 2 ਕਿਲਿਆਂ ਨੂੰ ਉਹਨੇ ਪੁਲਿਸ ਨੂੰ ਵੇਖ ਲਿਆ, ਪੁਲਿਸ ਪੈ ਗਈ ਸਾਡੇ ਘਰ, 2 ਗੱਡੀਆਂ ਆ ਗਈਆਂ, 3-4 ਕਦੋਂ ਉਹਨੂੰ ਉਹਦਾ ਐਂ ਪਈ 10 ਗੱਡੀਆਂ ਪਈਆਂ। ਜਦੋਂ ਵੱਡਾ ਘੈਂਟ ਫੜਨਾ ਹੁੰਦਾ ਹੈ ਕੋਈ ਘੈਂਟ ਬੰਦਾ ਵੀ ਬੜਾ, ਉਹ ਘੈਂਟ ਫੜ ਕੇ ਲਿਆਉਣਾ ਕਾਬੂ ਨਹੀਂ ਆਉਂਦਾ। ਅਤੇ ਉਹ ਜਦੋਂ ਉੱਥੇ ਗਏ 2 ਕਿਲਿਆਂ ਤੋਂ ਉਹਨੂੰ ਪਤਾ ਲੱਗ ਗਿਆ ਹੈ, ਉਹਨੂੰ ਆਉਂਦੇ ਭੱਜ ਜਾ ਮੁੰਡੇ ਨਾਲ ਜੇ ਚਾਚੇ ਬਾਬੇ ਦੇ ਹੁੰਦੇ, ਮੈਂ ਨਹੀਂ ਭੱਜਣਾ, ਨਾ ਮੈਂ ਗਦਾਰ ਹੋਣਾ, ਜਦੋਂ ਮੇਰੇ ਵਿੱਚ ਹੀ ਕੁਛ ਨਹੀਂ ਹੈਗਾ ਮੈਂ ਕਿਉਂ ਭੱਜਾਂ, ਮੈਂ ਚੋਰ ਹੋਵਾਂ ਤਾਂ ਭੱਜਾਂ, ਜਿਹੜਾ ਚੋਰ ਬੰਦਾ ਉਹ ਭੱਜਦਾ ਦੂਜਾ ਭੱਜਦਾ, ਉਹਦਾ ਮੈਂ ਨਹੀਂ ਭੱਜਣਾ। ਪੁਲਿਸ ਗਈ ਏ, ਜਵਾਨ ਅਸ਼ਕੇ ਮੇਰੇ ਮੁੰਡੇ ਦੇ ਜਿਹਨੇ ਵੀਡੀਓ ਬਣਾ ਲਈ ਏ, ਨਹੀਂ ਤਾਂ ਕਿਸੇ ਫੋਟੋ ਵੀ ਖਿੱਚ ਕੇ ਵਿਖਾ ਦੇ, ਹੁਣ ਕੋਈ ਆਉਂਦਾ ਸਾਹ ਚੜ ਗਿਆ, ਕੋਈ ਕੁਛ ਆਉਂਦਾ, ਚਲੋ ਉਹ ਵੀ ਕਰਨ ਵਾਲੇ ਵਿੱਚੇ ਹੀ ਹੁੰਦੇ ਨੇ। ਉਹਨਾਂ ਨੂੰ ਮੈਂ ਨਾ ਵੀ ਤੁਸੀਂ ਇੱਕ ਪੁਲਿਸ ਤੁਹਾਨੂੰ ਚਾਰਜ ਫਿਰ ਘੇਰਾ ਪਾਇਆ ਵੀ ਇੱਕ ਫੋਟੋ ਖਿੱਚ ਕੇ ਵਿਖਾ ਦਿਓ, ਉਹਨੇ ਤਾਂ ਫਿਰ ਵੀ ਵੀਡੀਓ ਪਾ ਦਿੱਤੀ ਹੈ। ਅਤੇ ਦੱਸੋ ਉਹ ਬੰਦੇ ਕੋਲ ਕੀ ਫੜੀਚਾ, ਇੱਕ ਦਾਤਰੀ, ਇੱਕ ਪੰਡ ਪੱਠਿਆਂ ਦੀ ਪੰਡਦਾ ਤਾਂ ਬਣਾ ਲਓ ਬੰਬ, ਅਤੇ ਦਾਤਰੀ ਜਿਹੜੀ ਉਹਦੀ ਤੋਫ ਬਣਾ ਲਓ ਜਿਹਦੇ ਵਿੱਚ ਪਾ ਕੇ ਗਾ ਬਈ ਮਾਰਨੇ ਹੀ ਬੰਦੇ ਮਾਰਨੇ ਹੀ।
ਤੇ ਉਹ ਮੈਂ ਫਿਰ ਵਾਰ ਵਾਰ ਨਾ ਵੀ ਦੱਸਣ ਮੈਨੂੰ ਕਿਹੜਾ ਉਹਨਾਂ ਦਾ ਬੰਬ ਫੜੀਚਾ ਹੈ। ਠੀਕ ਹੈ ਨਾ, ਇਹ ਸਰਕਾਰਾਂ ਜਿਹੜੀਆਂ ਸਾਨੂੰ ਦਬਾਉਣਾ ਚਾਹੁੰਦੀਆਂ ਸਿੱਖਾਂ ਨੂੰ, ਇਹ ਜਿਹੜਾ ਅੰਮ੍ਰਿਤਪਾਲ ਸੀ ਲੋਕਾਂ ਦੇ ਮਾੜੇ ਨਹੀਂ ਕਰਦਾ, ਇਹ ਸਿੰਘਾਂ ਦੇ ਨਸ਼ੇ। ਇਹਨੇ ਕਈਆਂ ਮਾਵਾਂ ਦੇ ਪੁੱਤਰ ਬਚਾਏ, ਮਾਵਾਂ ਆਪ ਆਉਂਦੀਆਂ ਸਾਡਾ ਪੁੱਤਰ ਮਰ ਜਾਣਾ ਤੇ ਨਾਲ ਵੀ ਹਿਰਦੇ ਰਲਾ ਲਓ, ਤਾਂ ਨਸ਼ਾ ਨਹੀਂ ਘਰ ਛੱਡਦਾ, ਘਰ ਦੇ ਭਾਂਡੇ ਵੀ ਲੈ ਗਿਆ ਏ, ਕੱਲ੍ਹ ਸਿਲੰਡਰ ਵੀ ਉਹਦੀ ਲੈ ਗਿਆ ਏ। ਅਸੀਂ ਤਾਂ ਰੋਟੀਆਂ ਪਕਾਉਣ ਤੋਂ ਬੜੇ ਔਖੇ ਹਾਂ, ਅਤੇ ਕੋਈ ਭਾਂਡਾ ਨਹੀਂ ਛੱਡਿਆ ਪਿੱਤਲ ਦਾ ਸਾਡੇ ਘਰ, ਕੋਈ ਸਿਲੰਡਰ ਨਹੀਂ ਛੱਡਿਆ, ਕੋਈ ਨਟ ਨਹੀਂ ਛੱਡਿਆ ਜਿਹੜਾ ਨਹੀਂ ਲੱਗਿਆ, ਆਖਰ ਨੂੰ ਗਰਿੱਲਾਂ ਦੀਆਂ ਬਾਰੀਆਂ ਲਾ ਕੇ ਲੈ ਗਏ ਨੇ ਕਈਆਂ ਥਾਵਾਂ 'ਤੇ। ਅਤੇ ਉਹ ਮਤਲਬ ਲੋਕਾਂ ਨੂੰ ਚੰਗੇ ਦਾਲ ਜਾਂਦਾ ਸੀ ਅਤੇ ਚੰਗਾ ਕੰਮ ਕਰਦਾ ਸੀ, ਅਤੇ ਜੇ ਸਰਕਾਰ ਇਹਨੂੰ ਭਾਂਡਾ ਨਹੀਂ ਇਹ ਕੰਮ ਚੰਗਾ, ਇਹ ਮੈਂ ਸਰਕਾਰ ਨੂੰ ਫਿਰ ਆਉਣਾ ਵੀ ਜੇ ਉੱਥੇ ਦਰਬਾਰ ਮਹਾਰਾਜ ਲੈ ਗਿਆ ਸੀ, ਕੋਈ ਉੱਥੇ ਗੋਲੀ ਚਲਾ ਦੀ, ਕੋਈ ਬੰਦਾ ਮਰਿਆ ਦੱਸ ਦੇ ਮੈਨੂੰ, ਕੋਈ ਬੰਦਾ ਮਰਿਆ ਉੱਥੇ ਜੜਿਆਲੇ, ਕੋਈ ਬੰਦਾ ਤਾਂ ਨਹੀਂ ਮਰਿਆ, ਜੜਿਆਲੇ ਬੰਦਾ ਤਾਂ ਨਹੀਂ ਮਰਿਆ, ਮੈਨੂੰ ਦੱਸੇ ਆਹ ਬੰਦਾ ਮਰਿਆ ਹੈ ਅਤੇ ਆਹ ਕੁਛ ਹੋਇਆ, ਤਾਂ ਮੈਂ ਉਹਨੂੰ ਉਹਦੇ 'ਤੇ ਜੋ ਮਰਜ਼ੀ ਕਾਰਵਾਈ ਕਰਨ। ਜਦੋਂ ਉਹਨਾਂ ਕੀਤਾ ਹੀ ਕੁਛ ਨੀਗਾ, ਅਤੇ ਉਹਨਾਂ ਜਿੰਨੇ ਬੰਦੇ ਨੇ ਅਤੇ ਆਪਣਾ ਬੰਦਾ ਤਾਂ ਸਾਰਿਆਂ ਨੂੰ ਪਤਾ ਵੀ ਵੀਡੀਓ ਬਾਹਰੋਂ ਫੜਿਆ ਹੈ। ਆਸ ਕੀ ਰੱਖਦੇ ਹੋ ਸਰਕਾਰ ਤੋਂ, ਆਸ ਕੀ ਰੱਖਦੇ ਹੋ, ਕੀ ਲੱਗਦਾ ਤੁਹਾਨੂੰ ਕਿ 18 ਤਰੀਕ ਤੁਸੀਂ ਕਿਹਾ ਕਿ ਸ਼ਾਇਦ 18 ਤਰੀਕ ਤੱਕ ਸਰਕਾਰ ਲੈ ਆਵੇ, ਜੇ ਪੜਾਅ ਦਰ ਪੜਾਅ ਜਿਹੜੇ ਆਉਣੇ ਚਾਲੂ ਹੋ ਜਾਣਗੇ, ਲੱਗਦਾ ਕਿ ਉਹ ਤੋਂ ਪਹਿਲਾਂ ਕੋਈ ਨਾ ਕੋਈ ਸਰਕਾਰ ਕਦਮ ਪੁੱਟੂਗੀ? ਅਸੀਂ ਸਰਕਾਰ ਨੂੰ ਇਹ ਗੱਲ ਆਉਣੇ ਹਾਂ ਵੀ ਸਰਕਾਰੇ ਇਹਨਾਂ ਗਵਾਇਆ ਕੁਛ ਨੀਗਾ, ਤੁਸੀਂ ਜਿਵੇਂ ਜਿਵੇਂ ਬੰਦੇ ਗਏ ਹੋਏ ਨੇ ਤੁਸੀਂ ਉਵੇਂ ਮੈਂ ਛੱਡਣੇ ਸ਼ੁਰੂ ਕਰ ਦਿਓ, ਇੱਧਰ ਲੈ ਜਾਓ ਕਿਸੇ ਜਿਹੜੇ ਲਵੇ ਨਹੀਂ ਆਉਂਦੇ, ਤੁਸੀਂ ਇਹਦੇ ਦਿਹਾੜੇ ਲੈ ਜਾਓ, ਕਿਹੜੀ ਮਰਜ਼ੀ ਲੈ ਜਾਓ, ਤੁਹਾਡੀ ਖੁਸ਼ੀ ਹੈ। ਫਿਰ ਦਿੱਲੀ 'ਚ ਆ ਜਾਣੀ ਨਾ, ਤਿਹਾੜ ਜੇਲ੍ਹ ਅਤੇ ਦਿੱਲੀ 'ਚ ਆ ਜੇ ਆਪਾਂ ਨੂੰ ਪੰਜਾਬ 'ਚ ਲੈ ਆਉਣ, ਚੱਲ ਪੰਜਾਬ 'ਚ ਲੈ ਕਿਸੇ ਜੇ ਪੰਜਾਬ ਕਿਸੇ ਜੇਲ੍ਹ 'ਚ ਲੈ ਆਉਣ, ਅਤੇ ਮਤਲਬ ਜਿਵੇਂ ਜਿਵੇਂ ਗਏ ਨੇ ਉਵੇਂ ਛੱਡਣੇ ਸ਼ੁਰੂ ਕਰ ਦਿੰਦੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਅਤੇ ਜੇ ਹੁਣ ਮਤਲਬ ਆਪਣੇ ਜਿਹੜੇ ਜਥੇਦਾਰ ਤੁਹਾਨੂੰ ਆਖਿਆ, ਅਸੀਂ ਉਹਨਾਂ ਦੀ ਗੱਲ ਤੋਂ ਦੂਰ ਨਹੀਂ ਜਾਣਾ, ਅਸੀਂ ਲੋਕਾਂ ਦੇ ਮਗਰ ਲੱਗ ਕੇ ਵੀ ਸਿੰਘ ਸਾਹਿਬ ਦੀ ਗੱਲ ਤੋਂ ਅਸੀਂ ਨਹੀਂ ਦੂਰ ਜਾਣਾ, ਸਿੰਘ ਸਾਹਿਬ ਸਾਡਾ ਜਥੇਦਾਰ ਹੈ ਕੌਮ ਦਾ, ਉਹ ਜਿਹੜੀ ਗੱਲ ਕਰੇਗਾ ਉਹਦੇ ਤੋਂ ਉਹ ਸਾਰੀ ਕੌਮ ਪੂਰੀ ਲਹਿਗੀ, ਜੇ ਉਹਦੀ ਗੱਲ ਕੋਈ ਦੂਲੇਗਾ ਤਾਂ ਫਿਰ ਉਹਨੂੰ ਨਾ ਅੱਗੇ ਢੋਈ ਨਾ ਪਿੱਛੇ ਢੋਈ। ਬਾਜੇ ਕਹਿੰਦੇ ਪਿਤਾ ਜੀ ਸਾਡੇ ਨਾਲ ਸੀ, ਉਹਨੇ ਕਿਹਾ ਕਿ ਸਿੰਘ ਸਾਹਿਬ 'ਤੇ ਸਾਨੂੰ ਪੂਰਾ ਵਿਸ਼ਵਾਸ ਆ, ਅਤੇ ਜਿਹੜੀ ਕਮੇਟੀ ਬਣੀ ਆ ਕਮੇਟੀ ਵੀ ਕੋਈ ਨਾ ਕੋਈ ਕਦਮ ਜ਼ਰੂਰ ਛੇਤੀ ਪੁੱਟੂਗੀ, ਜਿਹਦੇ ਨਾਲ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਹੋਏ ਨੌਜਵਾਨ ਜਿਹੜੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆਉਣਗੇ। ਅਤੇ ਉਹਨਾਂ ਕਿਹਾ ਕਿ 18 ਤਰੀਕ ਨੂੰ ਸਰਕਾਰ 'ਤੇ ਕਹਿੰਦੇ ਕਿ 18 ਤਰੀਕ ਤੱਕ ਜੇਲ੍ਹ ਤੋਂ ਵਾਪਸੀ ਆਉਣੀ ਚਾਲੂ ਹੋ ਜੂਗੀ, ਕਿਤੇ ਇਹ ਨਾ ਹੋਵੇ ਨੁਕਸਾਨ ਹੋ ਜਾਵੇ, ਲੇਟ ਹੋ ਜਾਣ, ਕਿਉਂਕਿ 2 ਨੌਜਵਾਨ ਪਹਿਲਾਂ ਦੱਸਿਆ ਜਾ ਰਿਹਾ ਕਿ ਜਿਹਨਾਂ ਦੀ ਪ੍ਰੋਬਲਮ ਆ ਰਹੀ ਸੀ, ਰੌਂਕੇ ਜੇ ਬਸੰਤ ਸਿੰਘ ਦੌਲਤਪੁਰ ਨੂੰ ਵੀ ਆਈ ਸੀ ਕੁਛ ਪ੍ਰੋਬਲਮ। ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਅੱਜ ਦੀ ਗੱਲ ਕਰੀਏ, ਤਾਂ ਕਿਹਾ ਜਾ ਰਿਹਾ ਕਿ ਵੀਰ ਪੱਪਲਪ੍ਰੀਤ ਨੂੰ ਵੀ ਕੁਛ ਪ੍ਰੋਬਲਮਜ਼ ਆਈਆਂ ਵਾ, ਅਤੇ ਇਸ ਮੋਰਚੇ ਦੀ ਜਿਹੜੀ ਰੂਪ ਰੇਖਾ ਵਾ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਮੋਰਚੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਅਚਾਨਕ ਕਈ ਵਾਰੀ ਬਿਮਾਰ ਹੋ ਚੁੱਕੇ ਆ, ਰੌਂਕੇ ਦੀ ਮਾਤਾ ਬਿਮਾਰ ਹੋ ਚੁੱਕੀ ਸੀ, ਗੁਰਪ੍ਰੀਤ ਸਿੰਘ ਦੀ ਵਾਈਫ ਜਿਹੜਾ ਕਿ ਨੌਜਵਾਨ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਸੀ, ਸ਼ਾਇਦ ਉਹਨੂੰ ਵੀ ਇੱਥੋਂ ਸ਼ਿਫਟ ਕਰ ਦਿੱਤਾ ਗਿਆ ਹੋਰ ਕੇ ਜੇਲ੍ਹ ਦੇ ਵਿੱਚ, ਉਹਦੀ ਧਰਮਸ ਪਤਨੀ ਕੱਲ੍ਹ ਰਾਤ ਜਿਹੜੇ ਕਿ ਉਹਨਾਂ ਨੂੰ ਪ੍ਰੋਬਲਮ ਆਈ ਸੀ ਅਤੇ ਤਕਰੀਬਨ ਉਹਨਾਂ ਨੂੰ ਸਾਰੀ ਰਾਤ ਉੱਥੇ ਹੋਸਪਿਟਲ ਦੇ ਵਿੱਚ ਰਹਿਣਾ ਪਿਆ, ਇਹ ਪ੍ਰੋਬਲਮ ਜਾ ਰਹੀਆਂ ਵਾ, ਅਤੇ ਪਰਿਵਾਰ ਅਕਾਲ ਤਖਤ ਸਾਹਿਬ 'ਤੇ ਉਹਨਾਂ ਦੀ ਰਹਿਨੁਮਾਈ ਕਬੂਲਦੇ ਹੋਏ ਕਹਿ ਰਿਹਾ ਕਿ ਸਾਨੂੰ ਪੂਰਾ ਵਿਸ਼ਵਾਸ ਆ ਕਿ ਸਿੰਘ ਸਾਹਿਬ ਕੋਈ ਨਾ ਕੋਈ ਠੋਸ ਕਦਮ ਪੁੱਟਣਗੇ, ਆਉਣ ਵਾਲੇ ਸਮੇਂ 'ਚ ਨੌਜਵਾਨ ਦੀ ਰਹੀਆਂ ਹੋਣਗੀਆਂ। ਅਤੇ ਸਰਕਾਰ ਨੂੰ ਵੀ ਵਾਰ ਵਾਰ ਇਹੋ ਅਪੀਲ ਕੀਤੀ ਜਾ ਰਹੀ ਆ ਕਿ ਨੌਜਵਾਨਾਂ ਨੂੰ ਕੇਵਲ ਡਿਬਰੂਗੜ੍ਹ ਦੇ ਵਿੱਚੋਂ ਅਸੀਂ ਇਹ ਨੀਚੋ ਕਹਿੰਦੇ ਕਿ ਉਹਨਾਂ ਨੂੰ ਛੱਡ ਦਿੱਤਾ ਜਾਵੇ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਪੰਜਾਬ ਦੀਆਂ ਜੇਲ੍ਹਾਂ 'ਤੇ ਸ਼ਿਫਟ ਕਰ ਦਿਉ, ਕਿਉਂਕਿ 20 ਦਿਨ ਤੋਂ ਵੱਧ ਉਹਨਾਂ ਨੂੰ ਭੁੱਖ ਹੜਤਾਲ 'ਤੇ ਹੋ ਗਿਆ, ਅਤੇ 2 ਹਫ਼ਤਿਆਂ ਤੋਂ ਵੱਧ ਬੈਠੇ ਹੋਏ ਪਰਿਵਾਰ ਆ ਜਿਹੜੇ ਕਿ ਸਾਰਾ ਗੜੀ ਨਿਵਾਸ ਦੇ ਬਿਲਕੁਲ ਸਾਹਮਣੇ ਇੱਥੇ ਭੁੱਖ ਹੜਤਾਲ 'ਤੇ ਬੈਠੇ ਆ, ਜਿੱਥੇ ਕਿ ਪਰਿਵਾਰ 10 ਪਰਿਵਾਰ ਆ, ਕਿਉਂਕਿ ਇੱਕਜੁੱਟਤਾ ਵਾ ਸਾਡੀ ਸਾਰੇ ਪਰਿਵਾਰਾਂ 'ਤੇ, ਅਸੀਂ ਇੱਕਜੁੱਟ ਆ ਸਾਰੇ ਅਤੇ ਇੱਕਜੁੱਟ ਹੀ ਰਵਾਂਗੇ, ਕੋਈ ਵੀ ਇੱਕ ਦੂਜੇ ਤੋਂ ਸੁਨੇਹੇ ਤੋਂ ਇਹ ਦੂਰ ਨਹੀਂ ਹੁੰਦੇ। ਅਤੇ ਨਾਲ ਹੀ ਉਹਨਾਂ ਨੇ ਸਿੰਘ ਸਾਹਿਬ 'ਤੇ ਵਾਰ ਵਾਰ ਇੱਕ ਵੱਡਾ ਯਕੀਨ ਦਵਾਇਆ ਕਿ ਜੋ ਸਿੰਘ ਸਾਹਿਬ ਵੱਲੋਂ ਫੈਸਲਾ ਕੀਤਾ ਜਾਊਗਾ ਇੱਕ ਚੰਗਾ ਫੈਸਲਾ ਹੋਊਗਾ, ਉਹ ਨੌਜਵਾਨਾਂ ਦੇ ਭਵਿੱਖ ਵਾਸਤੇ ਸੁਰੱਖਿਅਤ ਹੋਊਗਾ।